हाँ जी सर, मैं ਚੱਕੋਵਾਲ ਬ੍ਰਾਹਮਣਾ ਤੋਂ ਆਇਆ। ਸੋਢੀ ਮੇਰਾ ਨਾਮ ਆ ਤੇ ਬਹੁਤ ਵਧੀਆ ਡਾਕਟਰ ਸਾਹਿਬ ਕੰਮ ਕਰ ਰਹੇ ਆ। ਦੰਦਾਂ ਦਾ 11 ਇੰਪਲਾਂਟ ਕਰਾਏ ਆ ਮੈਂ, ਬਹੁਤ ਵਧੀਆ ਲਾਏ ਆ ਡਾਕਟਰ ਸਾਹਿਬ ਨੇ। ਤੇ ਇੱਥੋਂ ਹੀ ਕੰਮ ਕਰਾਓ ਜਿਹੜਾ ਵੀ ਕਰਾ ਦੰਦਾਂ ਦਾ। ਹਾਂਜੀ ਸਰ, ਮੇਰਾ ਨਾਮ ਸੋਢੀ ਆ ਜੀ, ਮੇਰਾ ਪਿੰਡ ਚੱਕੋਵਾਲ ਬ੍ਰਾਹਮਣਾ ਤੇ ਮੈਂ 11 ਇੰਪਲਾਂਟ ਕਰਾਏ ਆ। ਬਹੁਤ ਵਧੀਆ ਕੰਮ ਕੀਤਾ ਡਾਕਟਰ ਸਾਹਿਬ ਨੇ। ਤੇ ਜਿਹਨੂੰ ਵੀ ਕੋਈ ਪ੍ਰੋਬਲਮ ਆ, ਚੀਮਾ ਡੈਂਟਲ ਹੌਸਪੀਟਲ ਤੋਂ ਆ ਕੇ ਕੰਮ ਕਰਾਓ ਦੰਦਾਂ ਦਾ। ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਵਧੀਆ ਡਾਕਟਰ ਸਾਹਿਬ ਕੰਮ ਕਰ ਰਿਹਾ ਜੀ। ਬਿਲਕੁਲ ਪੇਨ ਫਰੀ ਹੈ ਜੀ, ਕੋਈ ਦਰਦ ਨਹੀਂ ਆ, ਕੋਈ ਰੂੜਾ ਨਹੀਂ ਫੁੱਲਿਆ, ਕੋਈ ਬਹੁਤ ਵਧੀਆ ਕੰਮ ਹੋਇਆ ਜੀ ਦੰਦਾਂ ਦਾ ਮੇਰਿਆਂ ਦਾ। ਤੇ ਇੱਥੇ ਚੀਮਾ ਡੈਂਟਲ ਹੌਸਪੀਟਲ ਦੇ ਵਿੱਚੋਂ ਜਲੰਧਰ ਤੋਂ ਦੰਦ ਲਗਵਾਓ, ਇਹਨਾਂ ਦੇ ਕੋਲੋਂ ਕੰਮ ਕਰਾਓ। ਖਾਣ ਪੀਣ ਨੂੰ ਬਹੁਤ ਵਧੀਆ ਜੀ, ਕੋਈ ਦਰਦ ਨਹੀਂ, ਕੋਈ ਪ੍ਰੋਬਲਮ ਨਹੀਂ ਗੀ। ਮੈਂ ਸਖਤ ਚੀਜ਼ ਵੀ ਬਦਾਮ ਕਾਜੂ ਜੋ ਵੀ ਆ ਸਭ ਖਾ ਕੇ ਦੇਖਿਆ ਜੀ, ਬਹੁਤ ਵਧੀਆ ਖਾ ਹੋ ਰਿਹਾ। ਠੀਕ ਹੈ ਸਰ, ਠੀਕ ਫੀਲ ਕਰਦੇ ਆ ਜੀ? ਹਾਂਜੀ ਹਾਂਜੀ, ਬਹੁਤ ਵਧੀਆ ਸਰ। 11 ਇੰਪਲਾਂਟ ਲਾ ਕੇ ਤੁਹਾਡੇ ਜਿਹੜੇ ਟੀਥ ਲਾਏ ਨੇ, ਹਾਂਜੀ ਘਰਦਿਆਂ ਦਾ ਕੀ ਰਿਵਿਊ ਆ? ਦੇਖਣ ਨੂੰ ਠੀਕ ਲੱਗਦੇ ਆ ਜੀ? ਬਹੁਤ ਵਧੀਆ ਲੱਗਦੇ ਆ ਜੀ, ਕਹਿੰਦੇ ਆਪਣੇ ਜਿੱਦਾਂ ਦੰਦ ਆ ਓਰੀਜਨਲ ਉਸ ਤਰ੍ਹਾਂ ਲੱਗਦੇ ਆ ਜੀ। ਚਿਊਇੰਗ 'ਚ ਕੋਈ ਪ੍ਰੋਬਲਮ, ਬਾਈਟਿੰਗ 'ਚ ਜਦੋਂ ਤੁਸੀਂ ਫੂਡ ਉਹਨੇ ਦਿਨਾਂ ਦਾ ਸਭ ਕੁਝ ਟਰਾਈ ਕੀਤਾ ਹੋਣਾ? ਹਾਰਡ ਸੌਫਟ ਕੋਈ ਪ੍ਰੋਬਲਮ ਨਹੀਂ, ਸਖਤ ਨਰਮ ਜੋ ਵੀ ਚੀਜ਼ ਆ ਸਭ ਖਾ ਸਕਦੇ। ਪਹਿਲਾਂ ਤਾਂ ਤੁਹਾਡੀਆਂ ਦਾੜਾਂ ਹੈ ਨਹੀਂ ਸੀਗੀਆਂ ਨਾ ਜੀ, ਦਾੜਾਂ ਬਿਲਕੁਲ ਨਹੀਂ ਸੀ, ਤਾਂ ਚਿਊ ਕਰਨ 'ਚ ਬਹੁਤ ਪ੍ਰੋਬਲਮ ਹੁੰਦੀ ਹੋਣੀ ਆ? ਹਾਂਜੀ ਹਾਂਜੀ, ਬਹੁਤ ਮੁਸ਼ਕਲ ਸੀਗਾ ਜੀ, ਬਹੁਤ। ਹੁਣ ਤਾਂ ਬਹੁਤ ਵਧੀਆ ਖਾਣਾ ਖਾਣਾ ਮੈਂ ਜੀ। ਮੇਰਾ ਹੁਸ਼ਿਆਰਪੁਰ ਜ਼ਿਲ੍ਹਾ ਜੀ, ਪਿੰਡ ਚੱਕੋਵਾਲ ਆ। ਉਮਰ ਮੇਰੀ 53 ਸਾਲ ਹੈ ਜੀ। ਮੈਂ ਦੁਬਈ ਰਹਿਣਾ ਜੀ। ਉੱਥੋਂ ਤੁਸੀਂ ਫਿਰ ਸਪੈਸ਼ਲੀ ਸਾਨੂੰ ਵਿਜ਼ਿਟ ਕੀਤਾ? ਹਾਂਜੀ ਹਾਂਜੀ, ਮੈਂ ਚੀਮਾ ਡੈਂਟਲ ਹੌਸਪੀਟਲ ਵਿਜ਼ਿਟ ਕੀਤਾ ਜੀ। ਤੁਸੀਂ ਸਾਨੂੰ ਕਿਉਂ ਚੂਜ਼ ਕੀਤਾ ਜੀ? ਬਾਕੀ ਹੋਰ ਵੀ ਡੈਂਟਿਸਟ ਨੇ ਤੁਹਾਡੇ ਨੇੜੇ ਹੁਸ਼ਿਆਰਪੁਰ 'ਚ ਵੀ ਨੇ ਜੀ, ਜਾਂ ਬਾਕੀ? ਮੈਂ ਸਰ YouTube ਤੇ ਤੁਹਾਡਾ ਦੇਖਿਆ ਸੀਗਾ ਵੀ ਬਹੁਤ ਵਧੀਆ ਡਾਕਟਰ ਸਾਹਿਬ ਕੰਮ ਕਰ ਰਹੇ ਆ। ਅੱਛਾ ਜੀ। ਤੁਹਾਡੀਆਂ ਵੀਡੀਓ ਦੇਖੀਆਂ ਮੈਂ, ਤੇ ਇਸ ਕਰਕੇ ਮੈਂ ਤੁਹਾਡਾ ਚੂਜ਼ ਕੀਤਾ ਜੀ। ਜੋ ਅਸੀਂ ਵੀਡੀਓਜ਼ ਤੇ ਦੇਖਿਆ ਸੀ, ਤੁਹਾਨੂੰ ਓਰੀਜਨਲੀ ਉਹੀ ਚੀਜ਼ ਇੱਥੇ ਮਿਲੀ? ਹਾਂਜੀ ਹਾਂਜੀ, ਉਹੀ ਚੀਜ਼ ਮਿਲੀ ਆ ਜੀ, ਓਰੀਜਨਲ ਬਿਲਕੁਲ। ਤੁਹਾਡਾ ਅਸੀਂ ਡਿਜੀਟਲ ਸਕੈਨ ਕਰਕੇ, ਕੋਈ ਮੂੰਹ 'ਚ ਨਾਪ ਨਹੀਂ ਲਿਆ ਜੀ ਟਰੇ ਪਾ ਕੇ। ਹਾਂਜੀ ਹਾਂਜੀ, ਡਿਜੀਟਲ ਸਕੈਨ ਲੇਟੈਸਟ ਤਰੀਕੇ ਦੇ ਨਾਲ ਕਰਕੇ ਜਿਹੜੇ ਤੁਹਾਡੇ ਟੀਥ ਫੈਬਰੀਕੇਟ ਕੀਤੇ ਨੇ, ਸਪੌਟ ਐਂਡ ਫਿਟਿੰਗ ਆਈ ਹੈ ਤੁਹਾਨੂੰ। ਦੇਖੋ ਵੀ 2 ਅਪਾਇੰਟਮੈਂਟ 'ਚ ਹੀ ਤੁਹਾਡੇ ਟੀਥ ਫਿੱਟ ਹੋ ਗਏ ਰਾਈਟ ਵੇ। ਹਾਂਜੀ ਹਾਂਜੀ, ਤੇ ਕੋਈ ਤੁਹਾਨੂੰ ਫਿਟਿੰਗ 'ਚ ਵੀ ਕੋਈ ਪ੍ਰੋਬਲਮ ਨਹੀਂ ਆਈ? ਨਹੀਂ, ਕੋਈ ਪ੍ਰੋਬਲਮ ਨਹੀਂ ਜੀ। ਟੋਟਲੀ 3D ਔਰ ਐਡਵਾਂਸ ਟੈਕਨੀਕ ਦੇ ਨਾਲ ਹੈ ਜੀ ਸਾਰਾ? ਹਾਂਜੀ ਹਾਂਜੀ, ਬਹੁਤ ਵਧੀਆ ਹੋਇਆ ਜੀ। ਬਹੁਤ ਧੰਨਵਾਦ ਡਾਕਟਰ ਸਾਹਿਬ ਦਾ।